अच्छा साड़ी धी राणी छोटी है जरा एज विच 17 साल इन्होंने संत किया थोड़ा मुबारक दिल खोल के आख्या जे जी बहुत बहुत वालेकुम मुबारक जी सलाम। साड़ी भैन जी साडे वालों। थैंक यू जी थैंक यू। मैं इन्हां दी फोटो जी यो शेयर कर दियां। बहुत बहुत मुबारकां सिस्टर। थैंक यू जी जी। अच्छा जी अच्छा अच्छा आपको मुबारक और हमारे लिए भी दुआ करो जी। जरूर क्यों नहीं। आमीन आमीन। मैं क्या धी राणी को गल बात सुना है जेडे बच्चा पार्टी है इन्हां नु को थोड़ा जा को फिकर होवे अल्लाह पाक राती बच्चे नु बाद रखण दे कामयाब करन। आमीन आमीन अल्लाहुम्मा आमीन या अल्लाह। असि सेगमेंट स्टूडेंट्स एक शुरू करन लगे हां लाइव क्लास ओदे विच ना सवाल पुछण वाला भी ऑप्शन बहुत जल्दी मैं शुरू ते प्रोग्राम सेट जिया कर रहे हां। एक ओदे वास्ते असि एक लेडी ने साडे टीचर उन्हां दा अरेंजमेंट कीता है फिर इंशाल्लाह तुहाडी लाइव क्लास बड़ी मजे दी होए करेगी यानी कि सवाल विच कर सको करोगे अपने ना जी। आई नो के ये थोड़ा जिहा तुहाडा है जरा को गलत है क्योंकि तुहानू सवाल पूछण दा विच ऑप्शन नहीं मिल रहा एक हिसाब दी रिकॉर्डिंग ही वो कह सकदे हो है ना ते वो इंशाल्लाह मैं बड़ा फिक्रमंद आ इहदे बारे च ते वो कर देना। सत श्री अकाल जी। बहुत बहुत खैर मुबारक जी बहुत शुक्रिया जी बहुत शुक्रिया। लो जी असी धी राणी दी फोटो शेयर कीती है मैम तहमीना बतूल जी ने पाकिस्तान गुजरात तो और इटली रजो एमिलिया इन्हें ड्राइविंग लाइसेंस किया जी 14 तारीख कल। बहुत कंग्रेचुलेशन पुत्री तुहाडे अंकल ते ब्रदर भी तुहानू मुबारक आखदे मुबारक जी बहुत बहुत मुबारक हो जी बहुत बहुत मुबारक शुक्रिया मुबारक अल्लाह पाक आपको कामयाब करे जी। आमीन आमीन जजाक अल्लाह जी बहुत शुक्रिया जी। आमीन। अच्छा जी मैम मुबारक थैंक यू थैंक यू मुबारक। आमीन बहुत शुक्रिया शहबाज साहब ने साडे नाल और साडना बख्श साडे लई मुबारकां। थैंक यू जी। दविंदर सिंह साहब दी तरफों मुबारक बहुत शुक्रिया जी। जींदे रहो अच्छा चढ़दी कला च रहो। आमीन थैंक यू चढ़दी कला दा मतलब हुंदा है भाई तुसी परवाह च रहो उड़दे रहो बल्ले बल्ले खुश रहो। हां माशाल्लाह खुश रहो चढ़दी कला वेरी गुड जी पाकिस्तान दा मेरे नाल करीबन 52 इयर्स दा ओह मेरे नाल काम करदा मैं ओहदे कोल आई सब कुछ सिखदा रहना वी की कहंदे ने तुसीं किसे भी जबान च कुछ नहीं कह दो तुसी कहना जी हां जी कर दे आ। अच्छा भावे लख बंदा माड़ा है भावे बंदा लख माड़ा है अरशद महमूद। अरशद महमूद साहब नू जी अल्लाह ताला और ज्यादा बरकत दे शबाश रखे। अच्छा लो जी धी राणी नू मौका दियो दविंदर भाई बहुत खुशी हुई है बहुत मुबारक तुहानू माशाल्लाह पास कीता जरा दसो के तुसा पुत्री जिस तरह असि देखने भी जेडे बच्चे स्कूलां जांदे ने इन्हां नूं ते लाइसेंस वैसे ही कर लैंदे ने तुहानूं क्यों ज्वाइन करना पिया सेंटर अली पतेंते वाला जी। तकरीबन चाहिए मैंने एकदम राधा बन गया सी मैं लाइसेंस करना ते तकरीबन मैं तुहानूं नहीं सी जानदी ते इक अंकल सी तकरीबन रिश्तेदार ही सी उन्होंने मैनूं तुहाडे कोल दाखला लैके दित्ता सी। ठीक है जी। ते फिर मैं पहला ते एक महीना तकरीबन मैं सोचती सी के मैं कर सकनी या नहीं पर फिर मैं कह दिता उन मैं शुरू कीता मैं कर के छोड़ना है। अच्छा जी फिर और पहले महीने जरा मुश्किल लगदा सी। हां जी मुश्किल थोड़ा मुछ लगा सी। जरूरत नहीं पैंदी टीचर दी या इस तरह साडे देसी टीचरां दी तो आपे ही कर लैंदे ने तुसां खुद ट्राई नहीं कीती या क्यों जरूरत पई तुहानूं? इह बुक मैनूं जिन्हां दे मैं दस रही सी उन्होंने मैनूं बुक कीती सी मैं तकरीबन हफ्ता की बुक पढ़ी सी पर मैनूं समझ नहीं सी आउंदी
ਸਮਝ ਨਹੀਂ ਅੱਛਾ ਅੱਛਾ ਹਾਂ ਅੱਛਾ ਤੇ ਤੁਸੀਂ ਇਟਾਲੀਅਨ ਸਕੂਲ ਵੀ ਜੁਆਇਨ ਕੀਤਾ ਜਾਂ ਸਿਰਫ ਸਾਡੇ ਨਾਲ ਹੀ ਪੜਿਆ ਤੁਹਾਡੇ ਨਾਲ ਪੜਿਆ ਸੀ ਕਿਦੋਂ ਮੈਂ ਦਿਸੰਬਰ ਵਿੱਚ ਅਪੁਆਇੰਟਮੈਂਟ ਲੈਣੀ ਸੀ ਤੇ ਮਤਲਬ ਮੈਂ ਦਿਸੰਬਰ ਵਿੱਚ ਤਿਆਰੀ ਮੇਰੀ ਬਿਲਕੁਲ ਹੋ ਗਈ ਸੀ ਦੋ ਤਿੰਨ ਗਲਤੀਆਂ ਆਈਆਂ ਸੀ ਮੇਰਾ ਪੇਪਰ ਨਹੀਂ ਸੀ ਹੋ ਰਿਹਾ ਕਿਉਂਕਿ ਮੈਂ 18 ਤੋਂ ਘੱਟ ਸੀ ਐਦੀ ਵਜ੍ਹਾ ਤੋਂ ਫਿਰ ਤਕਰੀਬਨ ਆਊਟ ਆਫ ਸਕੂਲ ਮੈਂ ਗਈ ਸੀ ਫਿਰ ਉਹਨਾਂ ਨੇ ਮੈਨੂੰ ਡੇਟ ਲੈ ਕੇ ਦਿੱਤੀ ਸੀ ਤੇ ਫਿਰ ਮੈਂ ਐਗਜ਼ਾਮ ਦੇ ਅੱਛਾ ਤੇ ਹੁਣ ਤੁਸੀਂ ਮਤਲਬ ਇਹਦਾ ਮੋਟਰਸਾਈਕਲ ਦਾ ਯਾਨੀ ਕਰੋਗੇ ਨਾ ਇਹੀ ਸੋਚਿਆ ਹੋਇਆ ਤੁਸੀਂ ਹਾਂਜੀ ਫਿਲਹਾਲ ਤੇ ਮੈਂ ਹੀ ਸੋਚਿਆ ਮੈਂ ਹੀ ਅੱਛਾ ਤੇ ਬੇਟਾ ਜੀ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਜਿਹੜੇ ਸਾਡੇ ਛੋਟੇ ਨੇ ਉਹਨਾਂ ਦਾ ਲਾਇਸੈਂਸ ਕਰਨ ਦਾ ਦਿਲ ਕਰਦਾ ਲੇਕਿਨ ਕੁਝ ਤੇ ਪਾਕਿਸਤਾਨ ਨੂੰ ਨਵੇਂ ਆਏ ਨੇ ਇੰਡੀਆ ਤੋਂ ਔਰ ਉਹ ਇਟਾਲੀਅਨ ਸਕੂਲ 'ਚ ਜਾ ਕੇ ਬੈਠ ਜਾਂਦੇ ਨੇ ਮਾਸਟਰਾਂ ਨੂੰ ਪੇ ਵੇਖਦੇ ਨੇ ਸਮਝ ਉਹਨਾਂ ਨੂੰ ਕੋਈ ਨਹੀਂ ਲੱਗਦੀ ਫਿਰ ਉਹਨਾਂ ਦਾ ਦਿਲ ਕਰਦਾ ਲਾਇਸੈਂਸ ਵਾਲ ਉਹ ਕਹਿੰਦੇ ਨੇ ਕਿੱਥੇ ਸਾਡੇ ਕੋਲ ਆਉਣਾ ਇਤਨੇ ਹਜ਼ਾਰਾਂ ਸਵਾਲ ਹੈ ਔਰ ਸਿਰਫ ਚਾਰ ਗਲਤੀਆਂ ਦੀ ਜਹਾਜ਼ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਈਜ਼ੀ ਇਹ ਕੰਮ ਹੋ ਸਕਦਾ ਕਿਉਂ ਨਹੀਂ ਹੋ ਸਕਦਾ ਬੰਦਾ ਮਤਲਬ ਜਿਹੜਾ ਇਨਸਾਨ ਹੈ ਹਰ ਇੱਕ ਕੰਮ ਕਰ ਸਕਦਾ ਉਹਦੇ 'ਚ ਮਿਹਨਤ ਲੱਗਦੀ ਹੈ ਕਿਸ ਹਿਸਾਬ ਤੇ ਮੈਂ ਦੂਸਰਿਆਂ ਦਾ ਨਹੀਂ ਕਹਿੰਦੀ ਆਪਣਾ ਕਹਿੰਦੀ ਹਾਂ ਮੈਂ ਪਾਕਿਸਤਾਨ ਬਹੁਤ ਜ਼ਿਆਦਾ ਨਲਾਇਕ ਹੁੰਦੀ ਸੀ ਅੱਛਾ ਜੀ ਪਾਕਿਸਤਾਨ ਤੁਸੀਂ ਨਲਾਇਕ ਸੀਗੇ ਬਹੁਤ ਜ਼ਿਆਦਾ ਟੀਚਰ ਬਹੁਤ ਜ਼ਿਆਦਾ ਮੋਸਟਲੀ ਤੁਹਾਨੂੰ ਖੜਾ ਕਰ ਦਿੰਦੇ ਸੀ ਮੇਰੇ ਇੰਗਲਿਸ਼ ਜੋ 3 ਨੰਬਰ ਆਉਂਦੇ ਸੀ ਅੱਛਾ ਫਿਰ ਵੀ ਤੁਸੀਂ ਹਿੰਮਤ ਕਰ ਗਏ ਪਤੰਤੇ ਵਾਸਤੇ ਤੁਸਾਂ ਨੂੰ ਯਕੀਨ ਸੀਗਾ ਕਿ ਮੈਂ ਕਰ ਜਾਣਾ ਘਰ ਜਾਣਾ ਕਿਹਾ ਨਾ ਪੈਸੇ ਨਾ ਜ਼ਾਇਆ ਕਰ ਤੇਰੇ ਕੋਲ ਨੀ ਹੋਣਾ ਅੱਛਾ ਜੀ ਕਾਫੀ ਬੰਦਿਆਂ ਮੈਨੂੰ ਕਿਹਾ ਸੀ ਕਿ ਮੈਂ ਨਹੀਂ ਕਰ ਸਕਦੀ ਤੇ ਪਰ ਫਿਰ ਵੀ ਮੇਰੇ ਅੱਬੂ ਨੇ ਸਪੋਰਟ ਕੀਤਾ ਸੀ ਮੈਂ ਕਿਹਾ ਕਰਕੇ ਛੋੜਨਾ ਅੱਛਾ ਠੀਕ ਹੈ ਤੁਹਾਡਾ ਪੜ੍ਹਾਈ ਦਾ ਕੀ ਤਰੀਕਾ ਸੀ ਕਲਾਸ ਲੈ ਕੇ ਬਾਅਦ ਚ ਰਿਵਾਈਜ਼ ਕਰਨਾ ਜਾਂ ਕਲਾਸ ਹੀ ਸਮਝ ਆ ਜਾਂਦੀ ਸੀ ਗੱਲ ਯਾਦ ਹੋ ਜਾਂਦੀ ਕਲਾਸ ਵਿੱਚ ਮੈਨੂੰ ਆ ਜਾਂਦੀ ਸੀ ਬਿਲਕੁਲ ਸਹੀ ਪਰ ਮੈਂ ਬਾਅਦ ਵਿੱਚ ਫਿਰ ਕਰਦੀ ਸੀ ਰਿਵਾਈਜ਼ ਵਗੈਰਾ ਠੀਕ ਹੈ ਅੱਛਾ ਪੁੱਤਰੀ ਤੁਸੀਂ ਤਾਜ਼ਾ ਤਾਜ਼ਾ ਹੀ ਪਾਕਿਸਤਾਨ ਨੂੰ ਆਇਆ ਕਿੰਨਾ ਟਾਈਮ ਹੋਇਆ ਤੁਹਾਨੂੰ 5 ਸਾਲ ਹੋ ਗਏ ਨੇ ਸਾਨੂੰ 5 ਸਾਲ ਹੋ ਗਏ ਨੇ ਤੇ ਤੁਸੀਂ ਆਪਣੇ ਆਪ ਨੂੰ ਦੇਖਿਆ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਮੈਂ ਪਾਕਿਸਤਾਨ ਸਕੂਲ 'ਚ ਬਹੁਤ ਨਾਲਾਇਕ ਸਟੂਡੈਂਟ ਸੀ ਔਰ ਇਹਦੇ 'ਚ ਤੁਸੀਂ ਬੜੀ ਜਲਦੀ ਕਵਰ ਕਰ ਗਏ ਹੋ ਇਹ ਇੱਕ ਐਸੀ ਜ਼ੁਬਾਨ ਹੈ ਕਿ ਤੁਸੀਂ ਪਾਕਿਸਤਾਨ ਵੀ ਨਹੀਂ ਦੇਖੀ ਹੈ ਨਾ ਤੇ ਤੁਸੀਂ ਉਹ ਹੀ ਸਟੂਡੈਂਟ ਕਿ ਪਾਕਿਸਤਾਨ ਕਹਿ ਰਹੇ ਹੋ ਕਿ ਮੈਨੂੰ ਨਹੀਂ ਮੈਂ ਪੜ੍ਹਾਈ ਠੀਕ ਬਰਾਵਾ ਨਹੀਂ ਸੀ ਆਇਆ ਤੇ ਇੱਥੇ ਕਿਸ ਤਰ੍ਹਾਂ ਬਰਾਵਾ ਹੋ ਗਈ ਇਹਦੀ ਕੀ ਵਜ੍ਹਾ ਹੋ ਸਕਦੀ ਹੈ ਇੱਕ ਵਜ੍ਹਾ ਇਹ ਸੀ ਕਿ ਤੁਸੀਂ ਪੜ੍ਹਾਉਂਦੇ ਵੀ ਬਹੁਤ ਅੱਛਾ ਸੀ ਤਕਰੀਬਨ ਮੈਂ ਕਹਾਂਗੀ ਕਿ ਸ਼ਾਇਦ ਮੈਂ ਨਾ ਕਰ ਪਾਉਂਦੀ ਪਰ ਤੁਸੀਂ ਬਹੁਤ ਅੱਛਾ ਪੜ੍ਹਾਉਂਦੇ ਸੀ ਠੀਕ ਹੈ ਇਹਦੀ ਵਜ੍ਹਾ ਇਹ ਤੇ ਨਹੀਂ ਸੀ ਕਿ ਤੁਹਾਨੂੰ ਗੱਡੀ ਨਜ਼ਰ ਆ ਰਹੀ ਹੈ ਕਿ ਬਾਈ ਲਾਇਸੈਂਸ ਤੋਂ ਬਾਅਦ ਮੈਂ ਗੱਡੀ ਤੇ ਬੈਠਾਂਗੀ ਔਰ ਮਜ਼ੇ ਦੀ ਇੱਕ ਲਾਈਫ ਹੈ ਨਾ ਗੱਡੀ ਵੀ ਆਉਂਦੀ ਸੀ ਪਰ ਤਕਰੀਬਨ ਮੈਨੂੰ ਸਭ ਨਾਲੋਂ ਜ਼ਿਆਦਾ ਮੋਸ਼ੀ ਨਜ਼ਰ ਆਉਂਦੀ ਸੀ ਮੋਜ ਮਾਸ਼ਾਅੱਲਾ ਠੀਕ ਹੈ ਜੀ ਬਹੁਤ ਜ਼ਬਰਦਸਤ ਸਰ ਜੀ ਇਹਦੇ ਜਿਹਦੇ ਕੋਈ ਸ਼ੱਕ ਨਹੀਂ ਤੁਸੀਂ ਪੜ੍ਹਾਉਂਦੇ ਬਹੁਤ ਅੱਛਾ ਹੋ ਪੜ੍ਹਾਈ ਦਾ ਵੀ ਬਿਲਕੁਲ ਅਸਰ ਹੈ ਜੀ ਔਰ ਸਟੂਡੈਂਟ ਦਾ ਇੱਕ ਸ਼ੌਕ ਲੱਗ ਜਾਣਾ ਮੈਂ ਸਮਝਣਾ ਇਹਦੇ ਪਿੱਛੇ ਦੋ ਹੀ ਵਜ੍ਹਾ ਨੇ ਅਗਰ ਸਾਡੇ ਬੱਚੇ ਜਾਂ ਅਸੀਂ ਖੁਦ ਵੀ ਪਾਕਿਸਤਾਨ ਇੰਡੀਆ ਪੜ੍ਹਾਈ 'ਚ ਅੱਛੇ ਨਹੀਂ ਸੀ ਔਰ ਇੱਥੇ ਪੜ੍ਹਾਈ 'ਚ ਇਸ ਤਰ੍ਹਾਂ ਅੱਗੇ ਵੱਧ ਜਾਂਦੇ ਹਾਂ ਤੇ ਇੱਕ ਟੀਚਰ ਅੱਛਾ ਮਿਲ ਜਾਣਾ ਔਰ ਦੂਸਰਾ ਉਸ ਪੜ੍ਹਾਈ ਦਾ ਅੱਗੇ ਰੀਜ਼ਨ ਕੀ ਹੈ ਉਹਦਾ ਅੱਗੇ ਸਾਨੂੰ ਉਹਦਾ ਫਾਇਦਾ ਕੀ ਹੈ ਇਹ ਦੋ ਚੀਜ਼ਾਂ ਜਿਸ ਟਾਈਮ ਸਟੂਡੈਂਟ ਨੂੰ ਕਲੀਅਰ ਹੋ ਜਾਣ ਨਾ ਤੇ ਫਿਰ ਸਟੂਡੈਂਟ ਕਹਿੰਦਾ ਪਿਛਾਟ ਚੋ ਤੇ ਹਾਲਾਂਕਿ ਇੱਕ ਮੁਸ਼ਕਲ ਜ਼ੁਬਾਨ ਹੈ ਮੈਂ ਸਮਝਣਾ ਇਹ ਕਿਤਾਬ ਅਗਰ ਪਾਕਿਸਤਾਨ ਸਿਲੇਬਸ 'ਚ ਸ਼ਾਮਿਲ ਕਰ ਦਿੱਤੀ ਜਾਏ ਹਾਲਾਂਕਿ ਸਾਲ ਹੁੰਦਾ ਬੱਚਿਆਂ ਕੋਲ ਕਿ ਪੁੱਤਰ ਇਹਦੇ 'ਚ ਤੁਸੀਂ ਕਰਨਾ ਹੈ 40 ਸਵਾਲ ਆਉਣਗੇ ਔਰ ਇਹ ਅਸਲ ਵਿੱਚ ਸਵਾਲ 9000 ਹੈ ਤੇ ਤੁਸੀਂ ਪਾਸ ਕਰਕੇ ਵਿਖਾਉਣਾ ਤੇ ਮੇਰਾ ਖਿਆਲ ਹੈ ਕੋਈ 4-5 ਹੀ ਕਰਨਗੇ ਬਾਕੀ ਕਹਿਣਗੇ ਚਾਓ ਹੈ ਨਾ ਇੰਗਲਿਸ਼ 'ਚ ਫੇਲ ਹੋ ਜਾਂਦੇ ਨੇ ਤੇ ਸਾਡੇ ਇੱਕ ਟੀਚਰ ਨੇ ਉਹ ਕਹਿੰਦੇ ਨੇ ਇੱਕ ਮਜ਼ਮੂਨ ਫੇਲ ਹੋਣ ਵਾਸਤੇ ਵੀ ਹੋਣਾ ਚਾਹੀਦਾ ਸਰ ਜੀ ਉਹ ਕਿਹੜਾ ਉਹ ਇੰਗਲਿਸ਼ ਹੈ ਤੇ ਬੜੀ ਗੱਲ ਹੈ ਬਹਰਹਾਲ ਮੈਂ ਸਮਝਣਾ ਇਹਨਾਂ ਦੀ ਧੀ ਰਾਣੀ ਇਹਨਾਂ ਦੀ ਗੱਲ ਤੂੰ ਕਿ ਸਾਡੇ ਬੱਚਿਆਂ ਨੂੰ ਨਾ ਪਾਕਿਸਤਾਨ ਔਰ ਇੰਡੀਆ ਜਿਹੜੀ ਹੈ ਪੜ੍ਹਾਈ ਕਰਦੇ ਨੇ ਬੱਚੇ ਇਹਨਾਂ ਨੂੰ ਉਹਦਾ ਸਹੀ ਵਿਜ਼ਨ ਨਹੀਂ ਦਿਖਾਇਆ ਜਾਂਦਾ ਸਹੀ ਸਮਝਾਇਆ ਨਹੀਂ ਜਾਂਦਾ ਕਿ ਪੁੱਤਰ ਇਸ ਪੜ੍ਹਾਈ ਦਾ ਤੈਨੂੰ ਫਾਇਦਾ ਕੀ ਹੈ ਉਹਨਾਂ ਦੇ ਸਾਹਮਣੇ ਅਗਰ ਸਹੀ ਵਿਜ਼ਨ ਆ ਜਾਵੇ ਸਹੀ ਇੱਕ ਮਤਲਬ ਉਹਦਾ ਫਾਇਦਾ ਸਮਝ ਆ ਜਾਵੇ ਤੇ ਮੈਂ ਸਮਝਣਾ ਉਹ ਕਰ ਜਾਂਦੇ ਨੇ ਔਰ ਜਿਹੜੇ ਬੱਚੇ ਕਰਦੇ ਨੇ ਉਹਦੀ ਇਹੀ ਵਜ੍ਹਾ ਨਾ ਤੇ ਇੱਕ ਤਾਂ ਇਹ ਵੀ ਗੱਲ ਹੈ ਤੇ ਹੁਣ ਲਾਇਸੈਂਸ ਵਿੱਚ ਸਾਡੇ ਐਸੇ ਵੀ ਭਾਈ ਲਾਇਸੈਂਸ ਕਰ ਜਾਂਦੇ ਨੇ ਮਾਸ਼ਾਅੱਲਾ ਜਿਹੜੇ ਪੜ੍ਹੇ ਲਿਖੇ ਹੈ ਹੀ ਨਹੀਂ ਬਿਲਕੁਲ ਅੰਗੂਠਾ ਛਾਪ ਨੇ ਮੇ ਬੀ ਸਾਡੀ ਕਲਾਸ 'ਚ ਵੀ ਹੋਣਗੇ
लेकिन कर जाते हैं क्योंकि पता है कि भाई इस किताब तो बाद इस पढ़ाई तो बाद असी गड्डी से बैठना है और अगर ये ना करांगे तो नहीं बैठ सकांगे तो यह वजह हैगी है। तुसी भी कोशिश करिया करो ज्यादातर साहब साढ़े बच्चियां वाले बैठे ने माशाल्लाह अल्लाह ताला पहला तो इन्हां दियां बच्चियां नूं आबाद रखे और बच्चियां दियां खुशियां इन्हां नसीब करे। लेकिन यह जरूरी है कि बच्चियां नूं गाइड किस तरह कर दिओ, थोड़ा यह भी तुहाडे ते डिपेंड है। लिया किताबां तैनूं कोई होश नहीं स्कूल की पढ़ाई की, इंज नहीं आखना, इंज ते बच्चे की जान कढ लैण वाली गल है, ठीक है ना। लिया किताबां कित्थे नहीं, होश है तैनूं, इस तरह नहीं, बड़े पोलाइट तरीके ना, प्यार ना समझाया बच्चे ना, प्रैक्टिकली भी दिखाया करो ले जाके, पुत्र ऐ वेह ऐ पढ़िया लिखिया बंदा बैंक च जिस टाइम जाते हो मैनेजर साहब बैठे ने बड़े मजे दे नाल चाह कप पी रहे ने और एक जनाब सर्वेंट खड़ा है और कंप्यूटर मजे दी लाइफ है बच्चे नू नाल ले जाके दिखाया, मोटिवेट करना पैंदा बच्चे नू, मोटिवेट हर चीज नू सर अच्छे वास्ते मोटिवेट करना पैंदा। हां बेशक कि पुत्र वेख ए बंदा जेड़ा तेरे आने एक दिन बच्चा सी पढ़ गया ते वेख कैसी मजे दी लाइफ, जो ही बाहर निकलो बैंक चो रेहड़ी आला खलोतिया होएगा आख्या पुत्र ए पढ़िया भी निकिया होंदिया ते वेख ला खलोते है पुत्र असी सदा तेरे सिर ते नहीं रहना, पढ़ लिख जा वड्डा आदमी बन जा फिर तेनू मेरी जिम्मेदारी है तेनू इंज मैनेजर बनावांगा, उन्हें कहना मैनेजर नहीं मैं बाहर जाना, ओदा की इलाज करोगे यकीन करो अगर बच्चा आखे ना मैं बाहर जाना उनको बाहर भी पुत्र ऐ हिसाब है, एक रेहड़ी वाला ही एक बैंक का मैनेजर, जे तू इत्थे पढ़ जाएगा डिप्लोमे शिप्लोमे चंगे तगड़े करेगा तो मैं तेन बाहर भी बैंक च मैनेजर लवावांगा, कितनी मजे दी लाइफ है अल्लाह जानदा है, इटली दे लखां ते पाकिस्तान इंडिया दे हजारां लखां जिहड़े ने उसदे मुकाबले ते कुछ नहीं रखदे पाकिस्तान दी लाइफ इंडिया दी जिहड़ी लाइफ है उहदे उहदा इक अपना मजा है ना सर, बाहर अपने जीआं च अपने टब्बर च अपना परिवार कोल सब कोल बैठे ने चार छह बजुर्ग कोल बैठे ने तुहानूं सलाह दिंदे ते बंदे नूं सुकून मिलदा बैठ के शाम जा जा जा। वेखो जी वैसे अल्लाह ताला दा शुक्र अदा करना चाहीदा सानूं, अल्लाह ताला ने चलो अच्छी जगह ते पहुंचाया लेकिन कमियां भी ते बहुत ने ना, असीं अपनी मां दा कई वारी मूंह नहीं वेख सकदे, बाबा जी दा मूंह नहीं वेख सकदे, अपने लगदे कई चले जाते हैं लगद शादियां हो जाए हां बच्चा छोटे बच्चे छड़ के आने से वापसी जाने मुछा दाड़ियां आई होंदिया ने ते वो फिर उन्होंने दसना पैंदा वर्का खोल के पुत्र मैं तेरा आ लगदा है ना, कमियां बहुत है जिहड़ी साडी उत्थे दी लाइफ है, उत्थे कमाल लाइफ है ना, जिंदाबाद लाइफ है, एक पूरे शहर दा देखी तुहाडा अपना इत्थे, चलो ठीक है कहंदे ना जिहड़े मुल्क ने रोटी पानी दित्ता उहनूं माड़ा नहीं कहना चाहीदा, कदी ना कहो, पर जो मेरी या जो सरदारी साडी ओह मुल्क च ना ओह इत्थे अपने मुल्क ते सर जी फिर क्या बात है ना, फिर जिथे दा बंदा जमपाल होवे सर जी ओह ते नहीं ना फिर भुल सकदा बंदा ते उत्थों दी याद ते फिर आंदी रहिंदी इंसान नूं, अजे भी बल्कि मैं सॉरी धीराणी दा इंटरव्यू विच गल्लां साडियां शुरू हो गईयां ने, अजे भी जिहड़े साहब थोड़ा एक मिशन जिहा बना लो कि फलां जगह ते जाके बस उस तों बाद मेरी वापसी है। देखो ना एक शहर दा शहर तुहाडा अपना, पिंड दा पिंड, मुलक दा मुलक, जिधर गड्डी चाहो भजाओ तुहाडे सारे अपने, किसे नाल मिलो किसे नाल बैठो, इत्थे पूरे पिंड च चार फैमिलियां ने, वह चार दे विचों दो बोलदे ही कोई नहीं किछे की रह गया, ते अपने एक दोस्त नूं या जी नूं ढूंढण वास्ते मतलब छे घंटे की फिर ड्राइविंग करनी पैंदी दो घंटे की, चार जिया दे विच जिंदगी गुजारोगे, गोरे ते कोई नहीं तुहानूं पुछदे एडे मन्नू ते पुछदे कोई नहीं जी देखो ना साडी अपने नाल ही बहार है, कई बार सड़क ते खलो जीदा कोई परेशानी बन जाए अल्लाह ना करे गड्डी खराब हो जाए पे हथ दो हाँ रुकना अपने ही किसे ने, पुत्री ताडा पढ़ाई दा की तरीका सी, कितने टाइम तक बिलकुल ही तुहानू लगदा सी कि औखा है काम और मायूस सी और कितने टाइम बाद तुहानू बिलकुल इजी लगना शुरू हो गया? तकरीबन एक महीना मैनू थोड़ा मुश्किल लगा सी, एक महीना हाँ जी, फिर उस तो बाद
तकरीबन मैं छोड़ा सी क्योंकि मैं एक महीना काम किया सी। ठीक हो गया। जुनेद भाई आए, वेलकम जुनेद भाई, माशाल्लाह। जुनेद भाई पढ़ाई कैसी जा रही है? जी मैं आज पहले दिन आया, आज ट्रायल मेरा चल रहा है, अजय मैं दाखला नहीं लिया। मौजूद ने स्टाफ वाले साडे बैठे हुए ने, कॉल करो जनाब ए क्लास लै ली अगू की करना है, तीन चीजों के बारे पूरी जानकारी होनी चाहिए तुहानू, जूम साड़ी ऐप अली पतंते दी और गूगल च जाके जिहड़ा सकेदा खोल दिओ आर मास्टरी वाला, इन्हां तिन्नां दा तुहानू फुल पता होना चाहिए। ऐसा ना होवे कि बैठे रहो ते फिर आख दे जाओ कुछ समझ नहीं आ रही। फिर तुसी इहनू आसान कीता, मतलब सकेदे करना शुरू कर दिते ते आसान होना शुरू हो गया, या कह सकते हो कि अगे जाके फिर मीनिंग दी समझ आना शुरू हो गई? सकेदे मैं करदी सी काफी। अच्छा, ते कितने साफ सी तन्नू आखण वाले के तेरे को लसंस नहीं होना? तकरीबन मेरे अपने कहंदे सी कि सारे रिश्तेदार कहंदे सी। हां अपने ही गिराते हैं अपने कहंदे बिजलियां अपने कहंदे दूसरे से फिर भी ठीक होंदे। अच्छा अच्छा, हौसला देना चाहिए, क्यों तमीना जी अपने चाहिए हौसला देना, जो स्टूडेंट्स ने माशाल्लाह एक दूजे नूं हौसला दिओ। अच्छा कितने टाइम कीता है, कितने टाइम मुकम्मल होया? मैं सर तेरे कोल मैथ में विच मेरे ख्याल दाखला लिया सी। अच्छा, ते बारहवीं तक मेरी तैयारी हो गई सी बिलकुल, दो तीन गलतियां होंदियां सी। ते फिर लेट क्यों इतना होए? माशाल्लाह कहिंदे मैनूं लभदी नहीं सी अपॉइंटमेंट, तकरीबन दो तीन बारी मैं मानतवा गई सी, ओ कहंदे सी के ईमेल करियो, फिर उन्होंने मैनु क्या के तू एथे आ, मतलब बस। अच्छा जी, तमीना जी तुसा पतेंते कीता, पढ़ाई कीती और पढ़ाई तू बाद हुन तुहाडी इटालियन कैसी है, या स्कूल जांदियां क्या फर्क महसूस कीता तुसी? इटालियन तकरीबन ठीक ही है। अच्छा, पतेंते दी पढ़ाई तू बाद एदे च कुछ बेहतरी आई है तुहानू लगदा? हां जी बहुत ज्यादा। अच्छा, कोई इटालियन दे चार पांच लफ्ज़ दसो, होना दा मानी भी नाल दसो, जेड़े के सवालां च आए ने, जेड़े सवालां च करोले आए ने। सवालां विच केड़े आए? मैं तुहानू पुछना वा इनक्विनामेंटो दा की मानी है, गंदगी किस तरह, पोल्यूशन वगैरह। ओके, हार नू की कहंदे ने इंग्लिश, इटालियन च? सॉरी, अकुस्टिको, अकुस्टिको, अकुस्टिको भी कहंदे ने और क्लॉक्सन भी कहंदे ने। अच्छा जी, तमीना जी किस तरह पता लगदा कि सिग्नल ओब्लिगो दा है? ओब्लिगो दे सिग्नल विच किस तरह कलर होंदा, ब्लू होंदा है, फिर उसे नू दसदा के डायरेक्शन ओब्लिगेटोरी होंदा रे डिरिटो ए दे इस तरह। अच्छा, गुड गुड गुड, ठीक है जी। तमीना जी, इटली च इंश्योरेंस कराना जरूरी है, जेड़ी इंश्योरेंस जरूरी है उदा की नाम है इटालियन च? रिस्पांसिबिलिटी चिविले। चिविले की चीज है? चिविले ऐसा मतलब बहुत जरूरी होंदी है, दे तू बगैर असि गड्डी नहीं चला सकते। पर क्यों ना ही कराओ ते की टेंशन है, क्यों इना जरूरी रख छड़ी है? पैसे ने जुर्माने फोन दे जी, कौन स्टूडेंट दसेगा जी क्यों चिविले इंश्योरेंस बनाई गई है साडे वास्ते जी? शाबाश, अस्सलाम वालेकुम सर जी। आपे पैसे भर लांगे, तुसी छड्डो साडी इंश्योरेंस क्यों करवांदे हो, की जवाब इहदा? साई इहदा इहदे तों बगैर तां गड्डी नहीं चला सकदे, इहदा जवाब ते कोई नहीं लऊंगा। हां इह उहनां दा कानून है, ज़ाहिर है असीं नहीं चला सकदे, लेकिन असीं इत्तेजाज करने आ कहिंदे क्यों इंश्योरेंस साडी रखी जांदे, पैसे साडे ज़ाया करवांदे हो, मेरे हाले 600-700 यूरो लग जांदा साल दा, ते इहदी वजह की है? कोई होर साहब भी बोलणगे प्लीज, जावेद साहब कुछ कहण लगे सी। सर जी मेरे ख्याल लड़ाई तों बचण वास्ते, लड़ाई तों बचण वास्ते मेरा वैसे ख्याल है, होर ही वजह बहुत होणियां ने कि इह आपस च लड़न ना, है ना, गड्डी टुटे कोई गल नहीं असी पे करांगे, पता है 50,000 यूरो तक दा नुकसान ही कवर करदे ने, ते लड़ाई तो बचण वास्ते मेरे ख्याल नाल पता है कोई टेंशन जा नहीं लंदे, एक बारी कहंदे ने मां मामी आ इंज करदे ने माड़ा जिहा, कुछ नहीं करदे,
ਤੁਹਾਡੇ ਵਾਲ ਕਹਿੰਦੇ ਨੇ ਕਿ ਠੀਕ ਹੈ ਅਸੀਂ ਪਹੁੰਚਾਂਗੇ ਤੁਹਾਡੇ ਵਾਲ ਕੋਸ਼ਿਸ਼ ਕਰਦਾ ਮੈਂ ਇੱਕ ਦੱਸਾਂ ਜ਼ਰੂਰ ਸਰ ਜੀ ਜਿਹੜੀ ਮੈਨੂੰ ਜ਼ਿਆਦਾ ਵਧੀਆ ਗੱਲ ਲੱਗਦੀ ਹੈ ਲਾਇਸੈਂਸ ਲੈਣਾ ਵੀ ਜ਼ਰੂਰੀ ਹੈ ਲਾਇਸੈਂਸ ਲੈਣ ਤੋਂ ਬਾਅਦ ਕਮ ਅਜ ਕਮ ਤੁਹਾਨੂੰ ਕਾਨੂੰਨ ਵੀ ਪਤਾ ਹੋਣਾ ਚਾਹੀਦਾ ਬਿਲਕੁਲ ਤੇ ਉਹ ਸਰ ਜੀ ਮੈਂ ਤੁਹਾਨੂੰ ਇੱਕ ਦੱਸਦਾ ਕਿ ਮੈਂ ਕਹਿੰਦਾ ਵੀ ਉਹ ਮਿਸਾਲ ਦਾ ਲਾਇਸੈਂਸ ਤਾਂ ਅਸੀਂ ਲੈ ਲੈਂਦੇ ਹਾਂ ਮਿਸਾਲ ਦੇ ਤੌਰ ਤੇ ਅੱਲਾ ਦੀ ਜ਼ਾਤ ਇਨਸ਼ਾਅੱਲਾ ਦੇਗੀ ਲਾਇਸੈਂਸ ਸਭ ਨੂੰ ਦੇਗੀ ਇਨਸ਼ਾਅੱਲਾ ਤੇ ਉਹ ਇਹ ਕਿ ਲਾਇਸੈਂਸ ਲੈਣ ਤੋਂ ਬਾਅਦ ਜੇ ਤੁਸੀਂ ਪਹਿਲੇ ਹਫ਼ਤੇ ਦੇ ਵਿੱਚ ਹੀ ਪੁੰਤੀਆਂ ਕਟਾ ਪਾਓ ਤਾਂ ਕੀ ਫਾਇਦਾ ਫਿਰ ਉਸ ਲਾਇਸੈਂਸ ਲੈ ਦਾ ਕੀ ਫਾਇਦਾ ਤਕਰੀਬਨ ਓਹਨੂੰ 2 ਮਹੀਨੇ ਹੋਏ ਜੇ ਉਸ ਲਾਇਸੈਂਸ ਲਿਆ 2 ਮਹੀਨੇ ਔਰ ਅਨਪੜ੍ਹ ਹੈ ਬਿਲਕੁਲ ਅਨਪੜ੍ਹ ਉਸਨੇ ਕਿਹਦੇ ਕਰਕੇ ਨਾ ਅੱਲਾ ਦੀ ਰਹਿਮਤ ਨਾਲ ਅਨਪੜ੍ਹ ਹੈ ਉਸਨੇ ਕਰ ਲਿਆ ਤੇ ਮੈਂ ਉਹਨੂੰ ਪੁੱਛਿਆ ਹਾਂਜੀ ਗੱਡੀ ਵੀ ਉਹਦੇ ਕੋਲ ਹੈ ਉਹਦੇ ਬੇਟੇ ਕੋਲ ਗੱਡੀ ਵੀ ਹੈ ਮੈਂ ਕਿਹਾ ਚਲਾਨਾ ਗੱਡੀ ਕਹਿੰਦਾ ਯਾਰ ਮੈਂ ਡਰਦਾ ਵਾ ਕਿਤੇ ਪੁੰਚੀ ਨੇ ਕੱਟੀਆਂ ਜਾ ਉਸਨੇ ਲਾਇਸੈਂਸ ਕਰ ਲਿਆ ਲੇਕਿਨ ਉਹਨੂੰ ਸਹੀ ਲੀਗਲ ਤੌਰ ਤੇ ਉਸਨੂੰ ਨਹੀਂ ਪਤਾ ਕਿ ਮੈਂ ਕਿਸ ਜਗ੍ਹਾ ਤੇ ਕਿਵੇਂ ਚੱਲਣਾ ਕਿਵੇਂ ਕਰਨਾ ਉਹ ਮੈਂ ਇਹ ਕਿਹਾ ਵੀ ਬੰਦਾ ਲਾਇਸੈਂਸ ਤਾਂ ਲਵੇ ਕਮ ਅਜ਼ ਕਮ ਕਾਨੂੰਨਾਂ ਦਾ ਤਾਂ ਪਤਾ ਚੱਲ ਜਾਂਦਾ ਨਾ ਸਾਨੂੰ ਇਸ ਇਹਦੇ ਵਿੱਚ ਇਹ ਬੜੀ ਅੱਛੀ ਗੱਲ ਕੀਤੀ ਹੈ ਸਟੂਡੈਂਟਸ ਨੂੰ ਮੈਂ ਇਹ ਵੀ ਬਲਕਿ ਕਹਾਂਗਾ ਕਿ ਤੁਸੀਂ ਨਾ ਪੜ੍ਹਾਈ ਦੇ ਦੌਰਾਨ ਆਪਣੇ ਕੰਮ ਦੀਆਂ ਵੀ ਗੱਲਾਂ ਨਾਲ ਨੋਟ ਕਰਿਆ ਕਰੋ ਕਿਉਂਕਿ ਇਹ ਨਾ ਇੱਕ ਨਜ਼ਰ ਦਾ ਵੀ ਬੜਾ ਹੁੰਦਾ ਹੈ ਮੈਂ ਕਿਸ ਨਜ਼ਰ ਨਾਲ ਪੜ੍ਹ ਰਿਹਾ ਕਈ ਵਾਰੀ ਮੈਂ ਪੜ੍ਹਾਉਣ ਵਾਲਾ ਵੀ ਇਸੇ ਨਜ਼ਰ ਨਾਲ ਹੀ ਪੜ੍ਹਾ ਰਿਹਾ ਹੁੰਦਾ ਕਿ ਮੇਰੇ ਸਟੂਡੈਂਟ ਦਾ ਸਵਾਲ ਸਹੀ ਹੱਲ ਲਵੇ ਔਰ ਤੁਸੀਂ ਪੜ੍ਹਨ ਵਾਲੇ ਵੀ ਇਸੇ ਨਜ਼ਰ ਨਾਲ ਹੀ ਸਿਰਫ ਪੜ੍ਹ ਰਹੇ ਹੋ ਕਿ ਮੇਰਾ ਸਵਾਲ ਸਹੀ ਵੇਰੋ ਫਾਲਸ ਹੋਵੇ ਦੂਸਰੇ ਪਾਸੇ ਤੁਹਾਡੀ ਤਵੱਜੋ ਕੋਈ ਨਹੀਂ ਐਡੀ ਹੁੰਦੀ ਕਈ ਵਾਰੀ ਕਿ ਮਾਈ ਮੈਂ ਇਹ ਕਾਨੂੰਨ ਨੂੰ ਯਾਦ ਕਰਾਂ ਕੱਲ ਨੂੰ ਇਸ ਕਾਨੂੰਨ ਦੀ ਵਜ੍ਹਾ ਤੋਂ ਮੈਨੂੰ ਕੋਈ 400 ਬੁਲਟਾਂ ਹੀ ਨਾ ਆ ਜਾਏ ਠੀਕ ਹੈ ਨਾ ਤੇ ਥੋੜਾ ਇਹ ਜਵੇਦ ਸਾਹਿਬ ਦੀ ਗੱਲ ਤੋਂ ਮੈਨੂੰ ਇਹ ਵੀ ਸੋਚ ਆਈ ਹੈ ਕਿ ਪੜ੍ਹਦਿਆਂ ਨਾ ਆਪਣੇ ਕੰਮ ਦੀਆਂ ਵੀ ਗੱਲਾਂ ਕੱਢਿਆ ਕਰੋ ਕੱਲ ਨੂੰ ਕਿਉਂਕਿ ਪ੍ਰੈਕਟੀਕਲੀ ਅਸੀਂ ਚੱਲਣਾ ਹੈ ਅੱਜ ਬੜਾ ਮਜ਼ਾ ਆ ਰਿਹਾ ਮੈਂ ਬਲੋਨੀਆ ਸ਼ਹਿਰ 'ਚ ਰਹਿ ਰਿਹਾ ਜੀ ਤੇ ਮੈਂ ਦੇਖਿਆ 101 ਗੱਡੀ ਜਨਾਬ ਰੋਡ ਤੇ ਜਾ ਰਹੀ ਹੈ ਕੁਆ ਰਿਹਾ ਕੋਈ ਜਾ ਰਿਹਾ ਯਾਨੀ ਸੈਕੜੇ ਦੀ ਇਤਬਾਰ ਨਾਲ ਗੱਡੀਆਂ ਆ ਰਹੀਆਂ ਨੇ ਜਾ ਰਹੀਆਂ ਨੇ ਮੋਟਰਸਾਈਕਲ ਕਾਰਾਂ ਟਰੱਕ ਬੱਸ ਹਰ ਸ਼ੈ ਲੇਕਿਨ ਟੀ ਦੀ ਆਵਾਜ਼ ਕੋਈ ਨੀ ਹੈਨਾ ਟੀ ਟੀ ਪਤਾ ਪਾਕਿਸਤਾਨ ਇੰਡੀਆ ਸਾਡੇ ਉਹ ਇੱਕ ਸ਼ੋਰ ਮਚਿਆ ਹੁੰਦਾ ਰੋਡਾਂ ਤੇ ਘਰ ਨੀ ਲੈਣ ਹੁੰਦਾ ਦੁਕਾਨ ਚ ਬਹਿ ਕੇ ਗੱਲ ਨੀ ਕਰਨ ਹੁੰਦੀ ਕਿਸੇ ਨੂੰ ਟੀ ਟੀ ਇਹ ਸਭ ਕੁਛ ਇਸ ਕਿਤਾਬ ਚ ਪੜ੍ਹਾਇਆ ਗਿਆ ਕਿ ਹਜ਼ਾਰਾਂ ਸੈਕੜੇ ਗੱਡੀਆਂ ਨੇ ਉਹ ਸਲੋ ਵੀ ਨੇ ਇਸ਼ਾਰੇ ਵੀ ਬੰਦ ਨੇ ਸਭ ਕੁਛ ਆ ਰਿਹਾ ਪੈਦਲ ਵੀ ਨੇ ਈਵਨ ਕਿ ਜਾਨਵਰ ਵਿੱਚ ਡੋਗ ਵੀ ਨੇ ਲੇਕਿਨ ਕੋਈ ਟੀ ਟੀ ਨਹੀਂ ਹੈ ਇੱਕ ਬੜੇ ਡਿਸਿਪਲਨ ਦੇ ਨਾਲ ਜਾ ਰਹੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਚਲੋ ਸਾਡੀ ਭਾਵੇਂ ਮਜਬੂਰੀ ਹੈ ਪਤੈਂਤੇ ਕਰਨਾ ਤੁਹਾਨੂੰ ਵੀ ਇਸ ਫੌਜ ਦੇ ਵਿੱਚ ਇਸ ਟੀਮ ਦੇ ਵਿੱਚ ਸ਼ਾਮਿਲ ਕਰਕੇ ਇੱਕ ਦਫ਼ਾ ਸਿਖਾਇਆ ਜਾ ਰਿਹਾ ਤੇ ਅੱਲਾ ਦਾ ਬੜਾ ਫਜ਼ਲ ਹੈ ਥੋੜ੍ਹੀ ਜਿਹੀ ਗਲਤੀ ਕਰੀਏ ਤੇ ਫਿਰ ਪਿੱਛੋਂ ਮਾੜਾ ਜਿਹਾ ਉਦਾਸੜ ਦਾ ਇਸ਼ਾਰਾ ਕਰਕੇ ਕਿ ਬਹੁਤ ਇੱਥੋਂ ਗਲਤ ਹੋ ਗਿਆ ਤੇ ਸਿੱਖਣ ਵਾਲੀਆਂ ਅੱਛੀਆਂ ਚੀਜ਼ਾਂ ਨੇ ਬਾਕੀ ਇਹ ਹੈ ਕਿ ਇਸ ਲਾਇਸੈਂਸ ਦੇ ਸਿਰ ਤੇ ਜਾਨਾਂ ਦੀ ਸੇਫਟੀ ਵੀ ਹੈ ਨਾ ਮੇਰੀ ਆਪਣੀ ਜਾਨ ਤੇ ਦੂਜਿਆਂ ਦੀ ਜਾਨ ਇਸ ਵਾਸਤੇ ਅੱਛਾ ਹੈ ਤੰਗ ਨਾ ਪਿਆ ਕਰੋ ਕਿ ਯਾਰ ਕੀ ਕਾਰਡ ਦੇ ਵਾਸਤੇ ਮੁਸੀਬਤ ਪਈ ਹੈ ਛੋਟੇ ਛੋਟੇ ਲਫ਼ਜ਼ਾਂ 'ਚ ਮੈਂ ਖੁੱਭ ਗਿਆ ਨਹੀਂ ਆਖੋ ਕਿ ਯਾਰ ਮੇਰੀ ਜਾਨ ਦਾ ਮਸਲਾ ਹੈਗਾ ਮੇਰੀ ਜ਼ਾਤ ਦਾ ਔਰ ਸਭ ਤੋਂ ਵੱਡੀ ਗੱਲ ਲੋਕਾਂ ਦੀ ਵੀ ਜਾਨ ਦਾ ਮਸਲਾ ਇਸ ਵਾਸਤੇ ਮੈਨੂੰ ਪੜ੍ਹਨ ਦਿਓ ਬਲਕਿ ਖੁਸ਼ੀ ਹੋਈ ਪਿਛਲੇ ਦਿਨਾਂ 'ਚ ਇੱਕ ਸਟੂਡੈਂਟ ਕਹਿੰਦੇ ਸਰ ਜੀ ਤੁਹਾਨੂੰ ਕੀ ਲੱਗਦਾ ਮੈਨੂੰ ਪਤੈਂਤੇ ਪੜ੍ਹ ਕੇ ਮੈਂ ਕਰ ਨਹੀਂ ਸਕਦਾ ਮੈਂ ਕਰ ਸਕਣਾ ਘਰ ਵੀ ਲੇਕਿਨ ਮੈਂ ਫੇਰ ਵੀ ਦਾਖਲਾ ਲਿਆ ਕਿ ਯਾਰ ਮੈਂ ਕੁਝ ਸਿੱਖਾਂ ਕਿਉਂਕਿ ਮਜ਼ਾਕ ਨਹੀਂ ਹੈ ਵੀ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਦਾ ਮਸਲਾ ਹੈਗਾ ਮੈਂ ਕੁਝ ਸਿੱਖ ਕੇ ਫਿਰ ਰੋਡ ਤੇ ਚੜਾਂ ਤੇ ਬੜੀ ਖੁਸ਼ੀ ਹੋਈ ਉਹ ਕਹਿੰਦੇ ਮੈਂ ਇਸ ਵਾਸਤੇ ਦਾਖਲਾ ਲਿਆ ਮੈਨੂੰ ਇਤਮਾਦ ਸੀ ਮੈਂ ਘਰ ਵੀ ਕਰ ਲੈਣਾ ਤੇ ਇਸ ਵਾਸਤੇ ਸਟੂਡੈਂਟ ਥੋੜਾ ਤੁਸੀਂ ਵੀ ਆਪਣੇ ਕੰਮ ਦੀਆਂ ਗੱਲਾਂ ਸਿੱਖਿਆ ਕਰੋ ਔਰ ਪਤਾ ਹੋਵੇ ਕੱਲ ਨੂੰ ਫਰਕ ਹੋਵੇ ਪਿਛਲੀ ਗੱਡੀ ਵਾਲਾ ਆਖੇ ਕਿ ਹਾਂ ਇਸ ਬੰਦੇ ਨੇ ਪੜ੍ਹ ਕੇ ਲਾਇਸੈਂਸ ਲਿਆ ਅੱਲਾ ਦਾ ਬੜਾ ਸ਼ੁਕਰ ਹੈ ਸਾਡੇ ਬੱਚੇ ਵੀ ਕਰ ਰਹੇ ਨੇ ਸਾਡੀ ਧੀ ਰਾਣੀ ਨੇ ਲਾਇਸੈਂਸ ਕੀਤਾ ਹੈ ਯਾਨੀ 16-17 ਸਾਲ ਦੇ ਬੱਚੇ ਵੀ ਕਰ ਰਹੇ ਨੇ ਬਜ਼ੁਰਗ ਵੀ ਕਰ ਰਹੇ ਨੇ ਮੇਰੇ ਕੋਲ ਇੱਕ 64 ਜਾਂ 62 ਸਾਲ ਸ਼ਾਇਦ ਏਜ ਸੀ ਉਹਨਾਂ ਦੀ ਉਹਨਾਂ ਨੇ ਵੀ ਲਾਇਸੈਂਸ ਕੀਤਾ ਹੈ ਮਾਂ ਜੀ ਦੀ ਮੇਰੀ ਉਮਰ ਦੀ ਸੀ ਬਜ਼ੁਰਗ ਲੇਡੀ ਹੈਂਜੀ ਯੰਗ ਵੀ ਸਾਡੇ ਨਾਲ ਬੈਠੇ ਨੇ ਔਰ ਬਜ਼ੁਰਗ ਵੀ ਬੈਠੇ ਨੇ ਬੱਚੇ ਵੀ ਬੈਠੇ ਨੇ ਹਰ ਏਜ ਦੇ ਲੋਕ ਮਾਸ਼ਾਅੱਲਾ ਪੜ੍ਹਦੇ ਨੇ ਪਏ ਲਾਇਸੈਂਸ ਕਰਦੇ ਨੇ ਪਏ ਔਰ ਇੱਕ ਬੜਾ ਅੱਛਾ ਇੱਕ ਬਾਗ ਜਿਹਾ ਲੱਗੇ ਹੈ ਔਰ ਇੱਕ ਅੱਛੇ ਸਿੱਧੇ ਰਾਸਤੇ ਤੇ ਤੁਸੀਂ ਜਾ ਰਹੇ ਹੋ ਹੈ ਨਾ ਆਪਣੇ ਰੱਬ ਨੂੰ ਨਾਲ ਸਮਝੋ ਪੁੱਤਰ ਤੂੰ ਵੀ ਨਾਲੇ ਨਾ ਸਦਕਾ ਜ਼ਰੂਰ ਕਰਨਾ ਇਸ ਲਾਇਸੈਂਸ ਦੀ ਵਜ੍ਹਾ ਤੋਂ ਤਾਂ ਕਿ ਅੱਲਾ ਤਾਲਾ ਕੱਲ੍ਹ ਨੂੰ ਇਹ ਮੁਬਾਰਕ ਰੱਖੇ ਸੇਫਟੀ ਰਹੇ ਤੁਹਾਡੀ
ਔਰ ਹਾਂ ਆਪਣੀ ਸੀਟ ਤੇ ਵੀ ਇੱਕ ਬੰਦਾ ਜ਼ਰੂਰ ਬਿਠਾਣਾ ਠੀਕ ਹੈ ਜੀ ਤਮੀਨਾ ਜੀ ਹਾਂਜੀ ਹਾਂ ਮੈਂ ਵੀ ਗੱਲ ਕਰ ਲਗਾ ਸੀ ਕਿ ਸਾਰੇ ਆਪਣੇ ਆਪਣੇ ਯਾਰਾਂ ਦੋਸਤਾਂ ਨੂੰ ਯਾਦ ਕਰਨ ਕਿ ਉਹ ਵੀ ਆਉਣ ਮੈਂ ਆਪਣੇ ਦੋਸਤ ਨੂੰ ਸਿਰਫ ਤੁਹਾਡੀ ਵੀਡੀਓ ਚੈੱਕ ਕਰਾਈ ਉਹਨੂੰ ਮੈਂ ਮੁਤਮਿਨ ਕੀਤਾ ਮੈਂ ਬਹੁਤ ਅੱਛਾ ਰਿਜ਼ਲਟ ਮੈਂ ਇੱਕ ਮਹੀਨਾ ਹੋਇਆ ਸ਼ੁਰੂ ਕੀਤੀ ਪੜ੍ਹਾਈ ਤੇ ਮੈਂ 15 ਸਕੇ ਦੇ ਸ਼ੁਰੂ ਕਰ ਲਏ ਇੱਕ ਮਹੀਨੇ ਹੀ ਤੇ ਮੈਂ ਕਿਹਾ ਮੇਰੀ ਗਲਤੀਆਂ ਵੀ ਹੁੰਦੀਆਂ ਤੇ ਉਹਨੂੰ ਮੈਂ ਮੁਤਮਿਨ ਕੀਤਾ ਉਹਨੇ ਵੀ ਕੱਲ੍ਹ ਦਾਖਲਾ ਲੈ ਲਿਆ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਜੋੜ ਉਹਨਾਂ ਨੂੰ ਇੱਕ ਦੋ ਵੀਡੀਓ ਤੁਹਾਡੀ ਦਿਖਾਉਣ ਮੈਂ ਉਹਨੂੰ ਯੂਟਿਊਬ ਬੂਟੇ ਦੇ ਨਾਲ ਬੂਟਾ ਲਾਂਦੇ ਜਾਓ ਹੈ ਨਾ ਸਰ ਸਾਡਾ ਬੇਸ਼ਕ ਮਿਲ ਜੁਲ ਕੇ ਇਨਸ਼ਾਅੱਲਾ ਅੱਗੇ ਵਧਿਆ ਰਹੇ ਆਪਸ਼ਨ ਮਿਲੇ ਲੇਕਿਨ ਤੁਸੀਂ ਥੋੜਾ ਜਿਹਾ ਜ਼ਾਹਿਰ ਇਸ ਨੂੰ ਪ੍ਰਮੋਟ ਕਰੋਗੇ ਤਾਂ ਨਾ ਹੁਣ ਮੇਰੇ ਦੋ ਹੱਥ ਨੇ ਮੈਂ ਯਕੀਨ ਕਰੋ ਕਈ ਵਾਰੀ ਇਹ ਤੁਹਾਡੀ ਗੱਲਾਂ ਬਾਤਾਂ ਨੂੰ ਅਪਲੋਡ ਕਰਨ ਕਰਨ ਚ ਮੈਨੂੰ 12 ਵੱਜ ਜਾਂਦੇ ਨੇ ਤੇ ਜੇ ਸਾਡੇ ਹੱਥ ਇਹ ਦੋ ਦੀ ਬਜਾਏ ਇੱਕ ਦੋ ਹੋ ਜਾਣ ਤੇ ਮੈਨੂੰ ਜ਼ਰਾ ਸੌਖਾ ਹੋ ਜਾਏ ਮੁਬਾਰਕ ਵੀ ਆਖਦੇ ਜਾਓ ਨਾ ਜੀ ਜੀ ਮੁਬਾਰਕ ਹੋਏ ਮਾਸ਼ਾਅੱਲਾ ਥੈਂਕ ਯੂ ਤੇ ਅਲੀ ਬਾਈ ਮੈਂ ਟ੍ਰਾਇਲ ਲੈ ਰਿਹਾ ਅੱਜ ਨਾ ਪਹਿਲੇ ਦਿਨ ਤੁਹਾਡੇ ਕੋਲ ਠੀਕ ਹੈ ਜੀ ਤੇ ਮਾਸ਼ਾਅੱਲਾ ਤੁਹਾਡੇ ਹੀ ਨਾ ਇਖਲਾਕ ਦੇ ਬਹੁਤ ਵੱਡੇ ਫੈਨ ਆ ਅੱਲਾ ਹੀ ਅੱਲਾ ਜ਼ਰੂਰ ਜ਼ਰੂਰ ਇਨਸ਼ਾਅੱਲਾ ਮੇਰੇ ਅੰਦਰ ਦਾ ਇੱਕ ਠਰਕ ਜੇ ਬਈ ਤੁਸੀਂ ਇਨਸ਼ਾਅੱਲਾ ਅੱਗੇ ਵਧੋ ਮੈਂ ਜਿਤਨਾ ਹੋ ਸਕਿਆ ਹਿੱਸਾ ਪਾਵਾਂ ਹੈ ਨਾ ਔਰ ਇਹ ਤੁਹਾਡਾ ਐਕਸਟਰਾ ਮਤਲਬ ਮੈਨੂੰ ਤੁਸੀਂ ਮੁਹੱਬਤ ਦਿੱਤੀ ਹੈ ਔਰ ਇਨਸ਼ਾਅੱਲਾ ਜੋ ਡਿਊਟੀ ਮੇਰੀ ਲਾ ਰਹੇ ਹੋ ਨਾ ਮੈਂ ਇਹਦੇ ਚ ਪੂਰਾ ਇਨਸ਼ਾਅੱਲਾ ਉਤਰਾਂਗਾ ਜੀ ਜੀ ਮਿਹਰਬਾਨੀ ਬਹੁਤ ਤੁਹਾਡੀ ਨੂੰ ਉਸ ਟਾਈਮ ਮੇਰੇ ਵਾਸਤੇ ਹਲਾਲ ਹੋ ਜਾਂਦੀ ਜੇ ਜਿਸ ਵਕਤ ਤੁਸੀਂ ਪਾਸ ਹੋ ਜਾਂਦੇ ਹੋ ਠੀਕ ਜੇ ਜਦ ਤੱਕ ਪਾਸ ਨਹੀਂ ਹੁੰਦੇ ਮੈਨੂੰ ਫਿਕਰ ਰਹਿੰਦੀ ਹੈ ਅਸਲਾਮ ਅਲੈਕੁਮ ਸਰ ਜੀ ਦਿਨ ਬਦਿਨ ਹੋਰ ਵੀ ਬਿਹਤਰ ਬਣਾਉਂਦੇ ਰਹਾਂਗੇ ਪਿਆਰ ਬਹੁਤ ਦਿੱਤਾ ਤੁਸੀਂ ਮਿਲ ਜੁਲ ਕੇ ਪਾਕਿਸਤਾਨੀ ਕਮਿਊਨਿਟੀ ਔਰ ਇੰਡੀਅਨ ਕਮਿਊਨਿਟੀ ਔਰ ਇਹਨਾਂ ਨੇ ਫਰਕ ਨਹੀਂ ਕੀਤਾ ਮਾਸ਼ਾਅੱਲਾ ਦੋਵਾਂ ਮੁਲਕਾਂ ਨੇ ਮੁਹੱਬਤ ਔਰ ਇਖਲਾਕ ਦੇ ਨਾਲ ਬੜੀਆਂ ਬੜੀਆਂ ਜੰਗਾਂ ਜਿੱਤ ਲਈਆਂ ਜਾਂਦੀਆਂ ਨੇ ਤੁਹਾਡੇ ਦਿਮਾਗ ਦੇ ਵਿੱਚ ਅੱਲਾਹ ਤਾਲਾ ਨੇ ਬਹੁਤ ਸਾਰੇ ਐਸੇ ਖਾਨੇ ਬਣਾਏ ਨੇ ਜਿਹੜੇ ਕਿ ਸਿਰਫ ਪੜ੍ਹਾਈ ਨੂੰ ਟੱਚ ਕਰਦੇ ਨੇ ਕਮ ਕਿਸਮਤੀ ਦੇ ਨਾਲ ਸਾਡੀ ਧੀ ਰਾਣੀ ਵੀ ਦੱਸਦੀ ਸੀ ਕਿ ਮੈਂ ਬਚਪਨ ਦੇ ਵਿੱਚ ਸਕੂਲ ਚ ਠੀਕ ਅੱਛੀ ਸਟੂਡੈਂਟ ਮਤਲਬ ਲਾਇਕ ਨਹੀਂ ਬਣ ਸਕੀ ਹੈ ਨਾ ਕਮ ਕਿਸਮਤੀ ਦੇ ਨਾਲ ਅਸੀਂ ਉਹ ਖਾਨੇ ਸਾਡਾ ਟੀਚਰ ਕਈ ਵਾਰੀ ਜਾਂ ਸਾਡਾ ਸਕੂਲ ਸਿਸਟਮ ਉਹ ਖਾਨੇ ਖੋਲ ਨਹੀਂ ਸਕਦਾ ਹੈ ਨਾ ਫਿਰ ਸਾਡੇ ਤੇ ਲੇਬਲ ਲੱਗ ਜਾਂਦਾ ਹੈ ਅਨਲੈਕ ਸਟੂਡੈਂਟ ਹੈ ਇਹ ਤੇ ਕਿਸੇ ਪਾਸੇ ਲੱਗੇਗਾ ਹੀ ਨਹੀਂ ਇਹਨੇ ਧੱਕੇ ਹੀ ਖਾਣੇ ਨੇ ਸਰ ਜੀ ਪੜਿਆ ਹੋਇਆ ਵੇਖੋ ਨਹੀਂ ਮੈਂ ਉਹ ਤੁਹਾਡੀ ਪਤੰਤ ਵਾਲੀ ਐਪ ਡਾਊਨਲੋਡ ਕੀਤੀ ਹੋਈ ਉਹਦੇ ਉੱਤੇ ਟ੍ਰਾਇਲ ਕਰਦਾ ਰਹਿੰਦਾ ਤਕਰੀਬਨ ਮੇਰੇ 40 ਵਿੱਚੋਂ 20-22 ਸਹੀ ਆ ਜਾਂਦੇ ਨੇ 18-20 ਕਦਾ ਤਾਂ ਆ ਜਾਂਦੇ ਤੁਸੀਂ ਜੁਨੇਦ ਪੱਕੇ ਪਾਸ ਹੋ ਇਨਸ਼ਾਅੱਲਾ ਤੇ ਮੈਂ ਗੱਲ ਇਹ ਪਿਆ ਕਰਦਾ ਸੀ ਕਿ ਕਿਸੇ ਵੀ ਇਨਸਾਨ ਚ ਜਿਹੜੇ ਗੁਣ ਨੇ ਨਾ ਉਹ ਤੁਸੀਂ ਉਹਦੇ ਸਾਹਮਣੇ ਤਾਂ ਆਣਗੇ ਉਹ ਹਕੀਕਤ ਵਿੱਚ ਤਾਂ ਸਾਹਮਣੇ ਆਣਗੇ ਜੇ ਉਹਨੂੰ ਪਿਆਰ ਮੁਹੱਬਤ ਦੇ ਨਾਲ ਉਸ ਤਰੀਕੇ ਦੇ ਨਾਲ ਉਸਨੂੰ ਲੈ ਲੋਗੇ ਜਿਹੜੀ ਪੜ੍ਹਾਈ ਦੀ ਗੱਲ ਕਰੀਏ ਤੇ ਪੜ੍ਹਾਈ ਦੇ ਵਿੱਚ ਵੀ ਮੈਂ ਦੇਖਿਆ ਇਹੀ ਵਜ੍ਹਾ ਹੈ ਹੁਣ ਤੁਸੀਂ ਕਈ ਹੁਣ ਐਸੇ ਸਟੂਡੈਂਟ ਨੇ ਡਰਦੇ ਸ਼ੁਰੂ ਹੀ ਨਹੀਂ ਕਰਦੇ ਸਾਡੇ ਆ ਬ੍ਰਦਰ ਯੰਗ ਮੈਨ ਕਹਿ ਰਹੇ ਮੈਂ 2 ਸਾਲ ਹੋ ਗਏ ਨੇ ਸੋਚਣਾ ਪਿਆ ਅੱਜ ਮੈਂ ਸ਼ੁਰੂ ਕੀਤਾ ਕਿਉਂ ਆਪਣੇ ਆਪ ਨੂੰ ਵੇਖਦਿਆਂ ਹੋਇਆ ਕਿ ਯਾਰ ਮੈਂ ਨਹੀਂ ਇੰਨੇ ਜੋਇਆ ਮੈਨੂੰ ਤੇ ਮਤਲਬ ਇਹ ਗੱਲ ਨੀ ਕੋਈ ਯਾਦ ਰਹਿੰਦੀ ਬਾਹਰ ਕੋਈ 100 ਕੰਮ ਨੇ ਤੇ ਮੈਨੂੰ ਯਾਦ ਨੀ ਰਹਿੰਦੀ ਐਡੀ ਲੰਮੀ ਚੌੜੀ ਕਿਤਾਬ ਮੈਂ ਕਿੰਜ ਪੜਾਂਗਾ ਹੈ ਨਾ ਤੁਸੀਂ ਆਪਣੇ ਆਪ ਨੂੰ ਸੋਚਦੇ ਹੋ ਲੇਕਿਨ ਮੈਂ ਟੀਚਰ ਮਾਸਟਰ ਇਸ ਕੰਮ ਦਾ ਮੈਨੂੰ ਪਤਾ ਕਿ ਤੁਹਾਡੇ ਅੰਦਰ ਅੱਲਾਹ ਤਾਲਾ ਨੇ ਦਿਮਾਗਾਂ ਦੇ ਵਿੱਚ ਪੂਰਾ ਸਿਸਟਮ ਰੱਖਿਆ ਹੈ ਇਹ ਜਿਹੜੀ ਟੇਪ ਟੀਵੀ ਹੁੰਦਾ ਇਹਦੇ ਵਿੱਚ ਪੁਰਜ਼ੇ ਨੂੰ ਕੀ ਕਹਿੰਦੇ ਨੇ ਇਲੈਕਟ੍ਰੋਨਿਕ ਸਿਸਟਮ ਸਾਰੀ
ਠੀਕ ਹੈ ਨਾ, ਮਸ਼ੀਨਰੀ ਤੁਹਾਡੇ ਅੰਦਰ ਅੱਲਾਹ ਤਾਲਾ ਨੇ ਰੱਖੀ ਹੈ, ਹਰ ਸਟੂਡੈਂਟ, ਹਰ ਇਨਸਾਨ, ਬੱਚਾ ਹੋਵੇ, ਵੱਡਾ ਹੋਵੇ, ਬੁੱਢਾ ਹੋਵੇ, ਹਰ ਇੱਕ ਦੇ ਵਿੱਚ ਮਸ਼ੀਨਰੀ ਅੱਲਾਹ ਨੇ ਰੱਖੀ ਹੈ। ਅੱਗੋਂ ਅੱਗੋਂ ਇਹ ਜਿਹੜਾ ਮਕੈਨਿਕ, ਇਹਦਾ ਕੰਮ ਹੈ ਕਿ ਉਸ ਨੂੰ ਕਨੈਕਸ਼ਨ ਦੇ ਨਾਲ ਕਨੈਕਸ਼ਨ ਜੋੜ ਕੇ ਉਸ ਨੂੰ ਚਲਾ ਦੇਣਾ, ਹੈ ਨਾ। ਤੇ ਪਹਿਲੀ ਤੇ ਗੱਲ ਹੈ ਮੁਹੱਬਤ ਜਿਹੜੀ ਤੁਹਾਡੀ ਮੇਰੇ ਨਾਲ ਹੈ ਮਾਸ਼ਾਅੱਲਾ, ਔਰ ਮੇਰੀ ਤੁਹਾਡੇ ਨਾਲ ਹੈ, ਇਹ ਇਹ ਪਹਿਲਾ ਸਟੈਪ ਹੈ ਜਿਹੜਾ ਕਿ ਤੁਸੀਂ ਜਿਹਦੇ 'ਚ ਅਸੀਂ ਪਾਸ ਹਾਂ ਦੋਵੇਂ ਭਰਾ, ਹੈ ਨਾ, ਸਟੂਡੈਂਟ ਤੇ ਮੈਂ। ਇਹ ਬਹੁਤ ਜ਼ਰੂਰੀ ਹੈ, ਮੁਹੱਬਤ ਨਾ ਨਾ ਹੋਵੇ। ਤੇ ਯਕੀਨ ਕਰੋ, ਇਹ ਆਪਣਾ ਸਿਸਟਮ, ਆਪਣਾ ਕੀ ਕਹਿੰਦੇ ਨੇ, ਜ਼ਿਮੀਂਦਾਰ ਬੰਦੇ ਆ, ਮੁਹੱਬਤ ਦੇ ਨਾਲ ਇਹ ਜਿਹੜਾ ਪੜ੍ਹਾਈ ਇਹਨਾਂ ਦੀ, ਸਭ ਤੋਂ ਪਹਿਲਾ ਸਟੈਪ ਹੈ ਕਿ ਤੁਹਾਡੀ ਉਸਤਾਦ ਦੇ ਨਾਲ ਤੇ ਤੁਹਾਡੇ ਕਿਤਾਬ ਦੇ ਨਾਲ, ਤੁਹਾਡੇ ਪ੍ਰੋਗਰਾਮ ਦੇ ਨਾਲ, ਜੋ ਵੀ ਤੁਸੀਂ ਮਿਸ਼ਨ ਲੈ ਲਿਆ, ਇਹਦੇ ਨਾਲ ਮੁਹੱਬਤ ਬੜੀ ਜ਼ਰੂਰੀ ਹੈ। ਦੇਖੋ ਪਹਿਲੀ ਤੇ ਗੱਲ ਇਹ ਕਿ ਸੁਫੀਆਨ ਸਾਹਿਬ, ਵਾਲੇਕੁਮ ਸਲਾਮ, ਮਸ਼ੀਨਰੀ ਦਾ ਹੋਣਾ ਜ਼ਰੂਰੀ ਹੈ ਨਾ। ਨੰਬਰ ਦੋ, ਇੱਕ ਐਸਾ ਸਾਨੂੰ ਮਕੈਨਿਕ ਚਾਹੀਦਾ ਜਿਹੜਾ ਕਿ ਇਸ ਮਸ਼ੀਨਰੀ ਦੇ ਕਨੈਕਸ਼ਨ ਸਿੱਧੇ ਸਿੱਧੇ ਕਰਕੇ ਇਹਨੂੰ ਚਲਾ ਦੇਵੇ, ਹੈ ਨਾ। ਔਰ ਨੰਬਰ ਤਿੰਨ, ਤੁਹਾਡੀ ਮੁਹੱਬਤ ਜ਼ਰੂਰੀ ਹੈ। ਮਸ਼ੀਨਰੀ ਅੱਲਾਹ ਤਾਲਾ ਨੇ ਰੱਖੀ ਹੈ, ਮੈਂ ਜਨਾਬ ਤੇ ਅਨਪੜ੍ਹ ਅੰਗੂਠਾ ਛਾਪ, ਜਿਹਨਾਂ ਨੂੰ ਆਪਣਾ ਨਾਂ ਸਿੱਧਾ ਨਹੀਂ ਲਿਖਣਾ ਆਉਂਦਾ, ਮੈਂ ਉਹਨਾਂ ਨੂੰ ਪਾਸ ਕਰਾ ਲਿਆ, ਮਸ਼ੀਨਰੀ ਅੱਲਾਹ ਨੇ ਰੱਖੀ ਹੋਈ ਹੈ। ਦੂਸਰਾ, ਤੁਹਾਡੀ ਉਸਤਾਦ ਦੇ ਨਾਲ ਆਪਣੀ ਪੜ੍ਹਾਈ, ਆਪਣੇ ਮਿਸ਼ਨ ਦੇ ਨਾਲ ਮੁਹੱਬਤ ਬਹੁਤ ਜ਼ਰੂਰੀ ਹੈ, ਠੀਕ ਹੈ। ਔਰ ਤੀਸਰਾ, ਮਿਹਨਤ ਹੈ, ਮਿਹਨਤ ਹੈ ਆਪੇ ਹੀ ਆ ਜਾਂਦੀ ਹੈ। ਅੱਲਾਹ ਤਾਲਾ ਦੀ ਮੁਹੱਬਤ, ਉਸਤਾਦ ਦੀ ਮੁਹੱਬਤ, ਆਪਣੀ ਪੜ੍ਹਾਈ, ਆਪਣੇ ਮਿਸ਼ਨ ਦੇ ਨਾਲ, ਇਹ ਮੁਹੱਬਤ ਜ਼ਰੂਰੀ ਹੈ। ਹਾਂ, ਤੀਸਰੀ ਗੱਲ ਸੀਗੀ, ਮਕੈਨਿਕ ਬੰਦਾ ਹੋਣਾ ਚਾਹੀਦਾ ਜਿਹੜਾ ਕਿ ਮਸ਼ੀਨਰੀ ਨੂੰ ਠੀਕ ਕਰ ਸਕੇ। ਮੁਹੱਬਤ ਬੜੀ ਹੈ, ਹਾ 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 ਬਹੁਤ ਹੋ ਰਿਹਾ, ਲੇਕਿਨ ਉਹਨੂੰ ਜਾਂਚ ਨਹੀਂ ਹੈ, ਫਿਰ ਹੀ ਮਸਲਾ ਹੋ ਜਾਂਦਾ। ਤਿੰਨ ਚੀਜ਼ਾਂ ਅਗਰ ਮਿਲ ਜਾਣ ਤੇ ਅੱਲਾਹ ਤਾਲਾ ਦੇ ਫਜ਼ਲ ਨਾਲ ਕੰਮ ਹੋ ਜਾਂਦਾ ਹੈ। ਤੇ ਤੁਹਾਡੀ ਮਾਸ਼ਾਅੱਲਾ ਮੇਰੇ ਨਾਲ ਮੁਹੱਬਤ ਵੀ ਹੈ, ਅੱਲਾਹ ਤਾਲਾ ਨੇ ਦਿਮਾਗ ਤੇ ਤੁਹਾਨੂੰ ਦਿੱਤਾ ਹੋਇਆ, ਮੈਨੂੰ ਪਤਾ। ਮੈਂ ਈਵਨ ਵੱਡੀ ਗੱਲ ਨਹੀਂ ਕਰਦਾ, ਵਾਲੇਕੁਮ ਅਸਲਾਮ ਅਜ਼ਰ ਸਾਹਿਬ, ਮੈਂ ਇਹ ਗੱਲ ਕਰਦਾ, ਮੈਨੂੰ ਐਸਾ ਬੰਦਾ ਦੇ ਦਿਓ ਜਿਹੜਾ ਅੱਖਾਂ ਦਿਖਦਾ ਵੀ ਨਹੀਂ, ਉਹਨੂੰ ਸਿਰਫ ਸੁਣ ਸਕਦਾ ਹੈ, ਔਰ ਉਹ ਪੜਿਆ ਵੀ ਨਹੀਂ ਹੈਗਾ, ਉਹ ਸਿਰਫ ਸੁਣ ਸਕਦਾ ਹੈ, ਜ਼ੁਬਾਨ ਉਹ ਸਾਡੀ ਜਾਣਦਾ ਪੰਜਾਬੀ ਉਰਦੂ, ਤੇ ਉਹ ਮੈਨੂੰ ਦੇ ਦਿਓ, ਮੈਨੂੰ ਟਾਈਮ ਦੇ ਦਿਓ, ਮੈਂ ਉਹਨੂੰ ਲਾਇਸੈਂਸ ਕਰਾ ਦਿਆਂਗਾ। ਪਾਕਿਸਤਾਨ ਬੈਠੇ ਆ ਜੇ, ਇੰਡੀਆ ਬੈਠੇ, ਇੱਥੇ ਨਹੀਂ ਆਇਆ, ਅੱਖਾਂ ਵੀ ਕੋਈ ਨਹੀਂ ਉਹਦੀਆਂ, ਪੰਜਾਬੀ ਉਰਦੂ ਜਾਣਦਾ, ਉਹ ਮੈਨੂੰ ਦੇ ਦਿਓ, ਨਾਲ ਮੈਨੂੰ ਟਾਈਮ ਦੇ ਦਿਓ, ਅਲੀ ਭਾਈ ਇੰਨਾ ਟਾਈਮ ਹੀ ਇਸ ਬੰਦੇ ਨੂੰ ਪਾਸ ਕਰਾਉਣਾ ਹੀ, ਇਹ ਚੈਲੰਜ ਹੈ, ਮੈਂ ਉਹਨੂੰ ਪਾਸ ਕਰਾ ਕੇ ਦਿਆਂਗਾ। ਕਿਉਂਕਿ ਅੱਲਾਹ ਤਾਲਾ ਨੇ, ਮੈਨੂੰ ਪਤਾ ਸਾਡੀ ਮਿੱਟੀ ਚ ਜਿੰਨਾ ਕੁ ਟੈਲੈਂਟ ਰੱਖਿਆ, ਇਹ ਗੋਰੇ ਵੀ ਕਈ ਵਾਰੀ ਕਹਿੰਦੇ ਨੇ ਕਿ ਯਾਰ ਇਹਨਾਂ ਦਾ ਚਰਵੇਲੋ ਬੜਾ ਤੇਜ਼ ਹੈ, ਤੇ ਹੁਣ ਮੰਨਦੇ ਨੇ ਸਾਡੇ ਇਹ ਤੀਰਾਂ ਨੀ ਸਿਰਫ ਇੱਕ ਗਲਤੀ ਕਰਕੇ ਆਈ ਜੇ, ਤੇ ਇਹ ਮੰਨਦੇ ਨੇ ਕਿ ਅੱਲਾਹ ਨੇ ਚਰਵੇਲੋ ਹੈ ਨਾ ਜਿਹੜਾ ਦਿਮਾਗ ਸਾਡਾ, ਉਹ ਬੜਾ ਤਗੜਾ ਰੱਖੇ ਹੈ। ਤੇ ਇਨਸ਼ਾਅੱਲਾ ਸਾਨੂੰ ਟੀਚਰ ਵੀ ਮਿਲ ਗਏ ਨੇ, ਔਰ ਮਾਸਟਰ ਟੀਚਰ ਨੇ, ਔਰ ਤੁਹਾਡੀ ਮੁਹੱਬਤ ਵੀ ਹੈ, ਤੇ ਲਾਇਸੈਂਸ ਇਨਸ਼ਾਅੱਲਾ ਪੱਕਾ ਹੈ। ਜਿਹੜਾ ਵੀ ਸਾਹਿਬ ਆਇਆ, ਬੜੀ ਰਿਸਪੈਕਟ, ਇਤਰਾਮ, ਮੁਹੱਬਤ ਦੇ ਨਾਲ ਪੱਕਾ ਹੈ। ਅੱਲਾਹ ਤਾਲਾ ਤੁਹਾਨੂੰ ਕਾਮਯਾਬ ਰੱਖੇ, ਖੁਸ਼ਬਾਸ਼ ਰੱਖੇ, ਠੀਕ ਹੈ ਜੀ। ਇਹ ਤੇ ਵੈਸੇ ਚਲੋ ਸਾਡੀ ਧੀਰਾਂ ਨੀ, ਇਹਨਾਂ ਦੇ ਅਸੀਂ ਵਾਸਤੇ ਨਾਲ ਬੈਠੇ ਹਾਂ, ਬਾਕੀ ਮੁਬਾਰਕ ਸਾਰਿਆਂ ਵਾਸਤੇ ਵੇ, ਜਿੰਨੇ ਵੀ ਸਾਹਿਬ ਬੈਠੇ ਨੇ, ਆਪਣਾ ਆਪਣਾ ਅੱਲਾਹ ਤਾਲਾ ਨੇ ਇੱਕ ਟਾਈਮ ਮੁਕਰਰ ਕੀਤੇ ਆ, ਉਸ ਟਾਈਮ ਤੇ ਇਨਸ਼ਾਅੱਲਾ ਕੋਈ ਵੀ ਸਰ ਜੀ, ਤੁਹਾਨੂੰ ਗੱਡੀ ਦੀ ਬਹੁਤ ਬਹੁਤ ਮੁਬਾਰਕ, ਮੈਂ ਤਰਾ ਮਸਰੂਫ ਸੀ ਕਾਹ ਤੇ, ਤੁਹਾਨੂੰ ਮੁਬਾਰਕ ਨਹੀਂ ਦੇਣੀ ਗੱਡੀ ਦੀ। ਸ਼ੁਕਰੀਆ, ਜਜ਼ਾਕੱਲਾ, ਇਹ ਤੁਸੀਂ ਹੀ ਲਾਇਆ ਦਿੱਤੀ, ਮੈਂ ਤੇ ਅੰਨੇ ਜੋ ਕੋਈ ਨਹੀਂ ਜੀ, ਤੁਹਾਡੀ ਮੁਹੱਬਤ ਸਰ, ਮੈਂ ਤੁਹਾਡੀ ਵੀਡੀਓ ਤੱਕ ਹੀ ਸਟੇਟਸ ਲੱਗਿਆ ਤਾਂ ਕਿਹਾ, ਮੈਂ ਕੰਮ ਦੇ ਤਰ੍ਹਾਂ ਮਸਰੂਫ ਸੀ ਤੇ ਇਹਦੀ ਵਜ੍ਹਾ ਤੋਂ ਕਲਾਸ ਵੀ ਕੋਈ ਨਹੀਂ ਲੈਣ ਹੋਈ, ਇੰਟਰਵਿਊ ਤੇ ਵੀ ਨਹੀਂ ਆਉਣ ਹੋਇਆ। ਬਾਬਰ ਸਲੀਮ ਸਾਹਿਬ, ਬਹੁਤ ਸ਼ੁਕਰੀਆ ਜੀ, ਜਜ਼ਾਕੱਲਾ, ਅੱਲਾਹ ਪਾਕ ਨਸੀਬ ਚੰਗੇ ਕਰਦਾ ਜੀ, ਬੜੀ ਖੁਸ਼ੀ ਹੋਈ, ਦਿਲ ਖੁਸ਼ ਹੋ ਗਿਆ ਸਾਈ ਕਦੀ ਤੱਕ ਜੀ। ਅਸਲਾਮੁ ਅਲੈਕਮ ਉਸਤਾਦ ਜੀ, ਮੁਬਾਰਕ ਸਾਡਿਆਂ ਨੂੰ। ਵਾਲੇਕੁਮ ਅਸਲਾਮ, ਬਹੁਤ ਸ਼ੁਕਰੀਆ ਜੀ, ਥੈਂਕ ਯੂ, ਥੈਂਕ ਯੂ। ਇਹ ਸਭ ਤੁਹਾਡੀਆਂ ਮੁਹੱਬਤਾਂ ਨਾਲ ਨੇ, ਯਕੀਨ ਕਰੋ, ਤੁਸੀਂ ਇੰਨੇ ਜੋਗਾ ਬਣਾ ਛੜਿਆ, ਮੈਂ ਸਾਈਕਲ ਜੋਗਾ ਨਹੀਂ ਸੀ ਅੱਜ, ਤੇ ਅੱਲਾਹ ਤੁਹਾਨੂੰ ਆਬਾਦ ਰੱਖੇ, ਮੁਬਾਰਕ ਹੋਵੇ ਗੱਡੀ ਦੀ। ਥੈਂਕ ਯੂ ਜੀ। ਯਾਸਿਰ ਖਰਲ ਸਾਹਿਬ, ਬਹੁਤ ਸ਼ੁਕਰੀਆ, ਜਜ਼ਾਕੱਲਾ ਸਰ ਜੀ, ਬਹੁਤ ਬਹੁਤ ਮੁਬਾਰਕ ਹੋਵੇ ਗੱਡੀ ਦੀ। ਐਗਜ਼ਾਮ ਹੈ, ਅੱਛਾ ਜੀ, ਅਜ਼ਹਰ ਸਾਹਿਬ ਦਾ ਐਗਜ਼ਾਮ ਹੈ ਤੇ ਜਵੇਦ ਸਾਹਿਬ ਦਾ ਵੀ ਐਗਜ਼ਾਮ ਹੈ, ਦੋ ਤਿੰਨ ਦਿਨ ਤੱਕ, ਕੁਝ ਦਿਨਾਂ ਤੱਕ, ਇਹਨਾਂ ਵਾਸਤੇ ਦੁਆ ਕਰੋ। 18 ਨੂੰ ਮੇਰਾ ਵੀ, 18 ਨੂੰ ਯਾਸਰ ਸਾਹਿਬ ਦਾ। ਵੇਖੋ ਨਾ, ਸਾਡੇ ਨਾਲ ਮਾਸ਼ਾਅੱਲਾ ਬੈਠੇ ਨੇ ਮੁਜਾਹਿਦ ਐਸੇ ਕਿ ਜਿਹੜੇ ਵਰਦੀਆਂ ਪਾ ਕੇ ਤਿਆਰ ਨੇ, ਹਥਿਆਰ ਲਾ ਕੇ ਬੈਠੇ। ਠੀਕ ਹੈ, ਠੀਕ ਹੈ, ਰੌਣਕ ਲੱਗੇਗੀ ਇਨਸ਼ਾਅੱਲਾ, ਚਲਦੇ ਰਹੇ ਤੇ ਇਨਸ਼ਾਅੱਲਾ। ਆਪਣਾ ਮਿਕਸ ਸਵਾਲਾਂ ਜੀ, ਮਿਕਸ ਸਵਾਲਾਂ ਲਈ ਤੁਸੀਂ ਫਿਲਹਾਲ ਐਸੀ ਤੇ ਨਹੀਂ ਹੈ ਵੀ, ਲੇਕਿਨ ਉਹ ਕੰਮ ਕਰ ਰਿਹਾ ਇਨਸ਼ਾਅੱਲਾ, ਜਿਹੜੇ ਕਿ ਪੂਰੀ ਬੁੱਕ ਦੇ ਮਿਕਸ ਸਕੇਦੇ ਹੋਣਗੇ, ਲੇਕਿਨ ਐਸੀ ਆਲਰੇਡੀ ਨਹੀਂ ਹੈ, ਸਿਲੇਬਸ ਵਾਈਜ਼ ਹੀ ਨੇ, ਲੇਕਿਨ ਤੁਸੀਂ ਉਹਦੇ ਚ ਖੁਦ ਸਕੇਦੇ ਕਰੋ ਨਾ ਜੀ, ਮਿਕਸ ਜ਼ਿਆਦਾ ਤੋਂ ਜ਼ਿਆਦਾ।
ਉਹਦਾ ਰਿਜ਼ਲਟ ਲਈ ਜਾਓ ਹੈ ਜੀ ਸਰ ਜੀ ਉਹ ਤਾਂ ਕਰਨਾ ਤਕਰੀਬਨ ਜਿਹੜਾ ਨਾ ਕਿੰਨੀਆਂ ਗਲਤੀਆਂ ਕਿੰਨੀਆਂ ਆ ਰਹੀਆਂ 4-5 ਜਿਹੜੀਆਂ ਗਲਤੀਆਂ ਨਿਕਲ ਸਰ 3-4-5 ਆ ਰਹੀਆਂ ਅੱਛਾ ਠੀਕ ਨੇ ਔਰ ਜਿਹੜੇ ਜਿਨ੍ਹਾਂ ਦਾ ਐਗਜ਼ਾਮ ਕਰੀਬ ਹੈ ਨਾ ਮੇਰੀ ਗੱਲ ਸੁਣੋ ਤੁਹਾਡੀਆਂ ਕਿਸੇ ਵੇਲੇ 8 ਵੀ ਆ ਜਾਂਦੀਆਂ ਨੇ ਉਹਦੀ ਨਹੀਂ ਟੈਨਸ਼ਨ ਲੈਣੀ ਬਹੁਤ ਸਾਰੀਆਂ ਪਿੱਛੇ ਵਜ੍ਹਾ ਹੁੰਦੀਆਂ ਨੇ ਕਈ ਵਾਰੀ ਤੁਸੀਂ ਸਵਾਲ ਨੂੰ ਸੋਚਿਆ ਸੀ ਕਿ ਮੈਂ ਵੇਰੋ ਕਰਨਾ ਔਰ ਕਲਿੱਕ ਐਫ ਕਰ ਛੱਡਿਆ ਹੁੰਦਾ ਹੈ ਨਾ ਕਈ ਵਾਰੀ ਥੋੜਾ ਜਿਹਾ ਸਟ੍ਰੈਸ ਚ ਹੁੰਦਾ ਦਿਮਾਗ ਵੀ ਇੱਕ ਇੱਕ ਘੋੜਾ ਹੈਗਾ ਇਹਦੇ ਤੇ ਜਿਸ ਟਾਈਮ ਬਹੁਤਾ ਥੱਕ ਜਾਂਦਾ ਤੇ ਫਿਰ ਕਈ ਵਾਰੀ ਗਲਤੀ ਕਰ ਜਾਂਦਾ ਹੈ ਨਾ ਤੇ ਇਸ ਵਾਸਤੇ 8 ਆ ਜਾਣ ਨਾ ਇਹ ਜਿਹਨਾਂ ਦੇ ਐਗਜ਼ਾਮ ਨੇੜੇ ਨੇ ਤੇ ਟੈਨਸ਼ਨ ਨਾ ਲੈਣ ਤੇ ਤਮੀਨਾ ਜੀ ਤੁਹਾਡਾ ਵੀ ਐਗਜ਼ਾਮ ਆਖਰੀ ਦਿਨਾਂ ਵਿੱਚ ਕਿਸੇ ਵੇਲੇ ਇਸ ਤਰ੍ਹਾਂ ਵੀ ਹੁੰਦਾ ਸੀ ਕਿ ਬਹੁਤ ਜ਼ਿਆਦਾ ਹੀ ਆ ਗਈਆਂ ਨੇ ਹਾਂਜੀ ਮੇਰੀਆਂ 5 ਆਉਂਦੀਆਂ ਸੀ 5 ਜਾਂ 6 ਕਿਸੇ ਵੀ 5 ਵੀ ਆ ਜਾਂਦੀਆਂ ਸੀ ਔਰ ਮੋਸਟਲੀ ਕਿੰਨੀਆਂ ਆਉਂਦੀਆਂ ਸੀ 6 ਮੋਸਟਲੀ 6 ਆਉਂਦੀਆਂ ਫਿਰ ਤੁਸੀਂ ਪਾਸ ਵਾਕਈ ਪਾਸ ਹੋਏ ਹੋ ਉਹਨਾਂ ਇਹ ਵੀ ਨਹੀਂ ਕੀਤੀ ਨਾਲਿਆ ਅੱਛਾ ਮਾਸ਼ਾਅੱਲਾ ਚਲੋ ਜੀ ਮਿਹਨਤ ਕੀਤੀ ਤਾਂ ਅੱਲਾ ਨੇ ਕਾਮਯਾਬੀ ਦਿੱਤੀ ਜੀ ਜ਼ਿਆਦਾ ਤਰ ਵੈਬ ਟੈਂਟੇ ਜ਼ਿਆਦਾ ਹੁੰਦੀ ਜੀ ਸਰ ਜੀ ਜਿਹੜੀ ਸਭ ਜੀ ਸਭ ਜੀ ਮੈਂ ਜਿਹੜੀ ਡੇਟ ਤੋਂ ਦਿੱਤੀ ਸੀ ਸਰ ਉਹ ਮੇਰੀ ਕਨਫਰਮ ਹੋ ਗਈ ਹੈ ਠੀਕ ਹੈ ਜੀ ਚਲੋ ਜੀ ਇਨਸ਼ਾਅੱਲਾ ਅੱਲਾ ਤੁਹਾਨੂੰ ਕਾਮਯਾਬ ਕਰੇ ਗਲਤੀਆਂ ਕਿੰਨੀਆਂ ਆ ਰਹੀਆਂ ਤੁਹਾਡੀਆਂ ਗਲਤੀ ਸਰ ਦੀ ਮੇਰੀਆਂ ਹੈ ਜੇ ਤਕਰੀਬਨ 2-2-3-2-1-2 ਤੇ ਬਾਕੀ ਕਦੀ ਕਦੀ ਸਾਡੇ 4 ਆ ਜਾਣ ਤੇ ਉਹਦੇ ਚ ਹੁੰਦਾ ਕਿ ਉਹ ਜਦੋਂ ਅਸੀਂ ਦੁਬਾਰਾ ਚੈੱਕ ਕਰਦੇ ਅਸੀਂ ਜ਼ਰਾ ਜਲਦਬਾਜ਼ੀ ਕਰ ਜਾਂਦੇ ਕੋਈ ਸਾਰਾ ਦਿਨ ਪੜ੍ਹ ਕੇ ਵੀ ਉਹ ਜ਼ਰਾ ਦਿਮਾਗ ਥੱਕੇ ਹੁੰਦਾ ਨਾ ਜੀ ਉਹ ਜਲਦਬਾਜ਼ੀ ਦੇ ਵਿੱਚ ਅਸੀਂ ਉਹ ਕਲੀ ਗਲਤ ਕਰ ਜਾਂਦੇ ਹਾਂ ਤੁਹਾਡੀ ਗੱਲ ਠੀਕ ਹੈ ਗਲਤੀ ਵੇਖੀ ਦੀ ਹੈ ਨਾ ਉਹ ਜਦੋਂ ਫੌਰੀ ਅਸੀਂ ਪਿਕ ਕਰ ਲੈਂਦੇ ਹਾਂ ਨਾ ਕਿ ਉਹ ਯਾਰ ਮੈਂ ਜਲਦਬਾਜ਼ੀ ਵਿੱਚ ਇਹ ਵਾਕਈ ਗਲਤ ਸੀ ਮਿਸਾਲ ਦੇ ਤੌਰ ਤੇ ਸ਼ੁਰੂ ਤੇ ਨੋਨ ਲੱਗਿਆ ਜਾਂ ਸਾਰਿਆਂ ਨੂੰ ਅੱਲਾ ਤਾਲਾ ਕਾਮਯਾਬ ਕਰੇ ਖੁਸ਼ਬਾਸ਼ ਰੱਖੇ ਸਭਾਂ ਵਾਸਤੇ ਕਾਮਯਾਬ ਕਰੇ